ਪੰਜਾਬ ਦੇ ਵਿੱਚ ਸ਼ੁਰੂ ਹੋ ਚੁੱਕਿਆ ਸਿਆਸੀ ਸਾਲ, ਇਲੈਕਸ਼ਨ ਈਅਰ ਜਿਹੜਾ ਚੱਲ ਰਿਹਾ ਹੈ, ਇਸ ਦੌਰਾਨ ਵੱਖ ਵੱਖ ਪਾਰਟੀਆਂ ਵੱਲੋਂ ਲਗਾਤਾਰ ਜਿਹੜੀਆਂ ਨੇ ਆਪਣੀਆਂ ਗਤੀਵਿਧੀਆਂ ਤੇਜ਼ ਕਰ ਦਿੱਤੀਆਂ ਗਈਆਂ ਹਨ। ਇਸੇ ਦੌਰਾਨ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਸਾਬਕਾ ਜਸਟਿਸ ਜੋਧਰਾਜ ਸਿੰਘ ਜੀ ਅੱਜ ਬਠਿੰਡਾ ਪਹੁੰਚੇ ਹਨ। ਆਓ ਕਰਦੇ ਉਹਨਾਂ ਨਾਲ ਗੱਲਬਾਤ, ਕਿਸ ਵਿਸ਼ੇ ਨੂੰ ਲੈ ਕੇ ਅੱਜ ਤੁਸੀਂ ਇੱਥੇ ਬਠਿੰਡਾ ਆਉਣਾ ਹੋਇਆ ਜੀ? ਦੇਖੋ, ਮੈਂ ਬਠਿੰਡੇ ਵਿੱਚ ਮੀਟਿੰਗ ਅਸੀਂ ਰੱਖੀ ਹੈ ਪਬਲਿਕ ਦੇ ਵਿੱਚ ਲਾਈਅਰ ਦੀ, ਬਠਿੰਡਾ ਮਾਨਸਾ ਦੋ ਤਿੰਨ ਡਿਸਟ੍ਰਿਕਟ ਨੂੰ ਇਕੱਠੇ ਕਰਕੇ। ਮੈਂ ਲੀਗਲ ਬੈਂਕ ਦਾ, ਆਮ ਆਦਮੀ ਪਾਰਟੀ ਲੀਗਲ ਬੈਂਕ ਦਾ ਪ੍ਰੈਜੀਡੈਂਟ ਨੂੰ ਕਰਕੇ ਪਹਿਲਾਂ ਸਟੇਟ ਦੀਆਂ ਮੀਟਿੰਗਾਂ ਕੀਤੀਆਂ, ਸਾਰੇ ਸਟੇਟ ਦੇ ਵਿੱਚ ਲਾਈਅਰ ਡਿਸਟ੍ਰਿਕਟ ਦੇ ਸਬ ਡਿਵੀਜ਼ਨਾਂ ਦੇ ਲਾਈਅਰ ਦੀ ਮੀਟਿੰਗ ਰੱਖੀ। ਫਿਰ ਅਸੀਂ ਹੁਣ ਅੱਗੇ ਸਬ ਡਿਵੀਜ਼ਨਾਂ ਦੇ ਵਿੱਚ ਡਿਸਟ੍ਰਿਕਟ ਦੇ ਵਾਈਜ਼ ਮੀਟਿੰਗ ਕਰ ਰਹੇ ਹਾਂ ਤਾਂ ਕਿ ਜੋ ਪਾਰਟੀ ਦੀ ਐਕਟੀਵਿਟੀਜ਼ ਆ ਉਹਨਾਂ ਨੂੰ ਅੱਗੇ ਫਰਦਰ ਕਿਸ ਤਰ੍ਹਾਂ ਨਾਲ ਕਿ ਲੋਕਾਂ ਦੇ ਵਿੱਚ ਲੈ ਕੇ ਜਾਣਾ, ਲੋਕਾਂ ਦੀਆਂ ਡਿਫੀਕਲਟੀਆਂ ਕਿਸ ਤਰ੍ਹਾਂ ਅਸੀਂ ਰਿਮੂਵ ਕਰਨੀਆਂ, ਉਹ ਸਾਰਾ ਅਸੀਂ ਮਤਲਬ ਕਲੈਕਟ ਕਰ ਰਹੇ ਹਾਂ ਅਤੇ ਪਬਲਿਕ ਨੂੰ ਅਸੀਂ ਅਵੇਅਰ ਕਰਨਾ ਗਿਆ ਵੀ ਜੋ ਦਿੱਲੀ ਮਾਡਲ ਆ ਉਹ ਅਸੀਂ ਪੰਜਾਬ ਦੇ ਵਿੱਚ ਪੰਜਾਬ ਮਾਡਲ ਸ਼ੁਰੂ ਕਰਨਾ ਗਿਆ। ਵਧੀਆ ਐਜੂਕੇਸ਼ਨ, ਹੈਲਥ ਫਰੀ, ਸਾਰੇ ਟੈਸਟ, ਹੈਲਥ, ਬਿਜਲੀ, ਪਾਣੀ ਉਹ ਘੱਟ ਰੇਟ 'ਤੇ, ਕੇਜਰੀਵਾਲ ਸਾਹਿਬ ਆਏ ਸੀ ਉਹਨਾਂ ਨੇ 300 ਯੂਨਿਟ ਫਰੀ ਕੀਤੇ ਗਏ। ਇਸ ਕਰਕੇ ਅਸੀਂ ਪਬਲਿਕ ਨੂੰ ਇਹ ਸਾਰਾ ਨਾ ਕੀ ਚਾਹੁੰਦਾ ਵੀ ਸਾਡੀ ਪਾਰਟੀ ਇਸ ਤਰ੍ਹਾਂ ਦੀ ਪਾਰਟੀ ਹੈ ਜੋ ਐਕਸ਼ਨ ਲਏਗੀ, ਨਾ ਕਿ ਇੱਕ ਸਕੈਮ ਤੋਂ ਬਾਅਦ ਦੂਜਾ ਸਕੈਮ, ਤੀਜੇ ਤੋਂ ਬਾਅਦ ਤੀਜਾ, ਪਰ ਕੋਈ ਐਕਸ਼ਨ ਨਹੀਂ। ਹੁਣ ਗੌਰਮੈਂਟਾਂ ਦੇ ਵਿੱਚ ਦੇਖੋ ਤੁਸੀਂ, ਇੱਕ ਸਕੈਮ ਆਉਂਦਾ ਗਾ ਬਿਜਲੀ ਦਾ, ਰੇਤੇ ਦਾ, ਪਾਣੀ ਦਾ ਸਕੈਮ ਆ ਰਹੇ ਆ, ਪਰ ਐਕਸ਼ਨ ਕੋਈ ਨਹੀਂ, ਕਿਤੇ ਕੋਈ ਐਕਸ਼ਨ ਨਹੀਂ, ਐਫ ਆਈ ਦਰਜ ਕਰਦੇ, ਕੋਈ ਐਕਸ਼ਨ ਨਹੀਂ। ਅਸੀਂ ਐਕਸ਼ਨ ਲਵਾਂਗੇ, ਜੋ ਗਲਤ ਕੰਮ ਕਰੇਗਾ ਉਹ 'ਤੇ ਐਕਸ਼ਨ ਲਵਾਂਗੇ। ਤੁਸੀਂ ਜੁਡੀਸ਼ਰੀ ਸਿਸਟਮ ਦੇ ਨਾਲ ਜੁੜੇ ਰਹੇ ਹੋਗੇ, ਵੱਡੇ ਵੱਡੇ ਜਿਹੜੇ ਕੇਸ ਨੇ ਪੰਜਾਬ ਦੇ ਉਹਨਾਂ ਦੇ ਨਾਲ ਤੁਸੀਂ ਜੁੜੇ ਰਹੇ ਹੋ, ਸੋ ਉਸ ਦਿਸ਼ਾ ਦੇ ਵਿੱਚ ਵੀ ਆਪਣੇ ਤਜਰਬੇ ਦੇ ਬਦੌਲਤ ਤੁਸੀਂ ਕੋਈ ਖਾਸ ਪਲੈਨਿੰਗ ਜਿਹੜੀ ਇਹ ਤਿਆਰ ਕੀਤੀ ਗਈ ਹੋਵੇ ਤੁਹਾਡੇ ਵੱਲੋਂ? ਦੇਖੋ, ਮੈਂ ਇੱਕ ਪੇਂਡੂ ਪਿੰਡਾਂ ਪਿੰਡ 'ਚੋਂ ਆਇਆ ਗਿਆ ਔਰ ਮੈਂ ਵੇਖਿਆ ਸੀ ਪਿੰਡ ਦੇ ਵਿੱਚ ਕਿਵੇਂ ਲੋਕਾਂ ਨਾਲ ਧੱਕੇਸ਼ਾਹੀ ਹੋ ਰਹੀ ਆ। ਫਿਰ ਮੈਂ 35 ਸਾਲ ਜੱਜ ਨੌਕਰੀ ਕੀਤੀ, ਉਹਦੇ ਵਿੱਚ ਆਇਆ ਵੀ ਕਿਵੇਂ ਗਰੀਬਾਂ ਨਾਲ ਕਿਸ ਤਰ੍ਹਾਂ ਨਾਲ ਕਿ ਜੇ ਪੁਲਿਸ ਡਿਪਾਰਟਮੈਂਟ ਐਡਮਿਨਿਸਟ੍ਰੇਸ਼ਨ ਕਿਸ ਤਰ੍ਹਾਂ ਧੱਕੇਸ਼ਾਹੀ ਕਰਦਾ, ਉਹਨਾਂ ਦੀ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਗਈ। ਉਹ ਗੱਲਾਂ ਨੂੰ ਵੇਖ ਕੇ ਫਿਰ ਕਮਿਸ਼ਨ ਦੇ ਵਿੱਚ ਆਇਆ, ਕਮਿਸ਼ਨ ਦੇ ਵਿੱਚ ਆ ਕੇ ਦੇਖਿਆ ਵੀ ਕਿਸ ਤਰ੍ਹਾਂ ਨਾਲ ਕਿ ਹਾਲਾਤ ਹੈਗੇ ਆ। ਉਹਨਾਂ ਹਾਲਾਤ ਨੂੰ ਵੇਖ ਕੇ ਮੈਂ ਫਿਰ ਸੋਚਿਆ ਵੀ ਕਿਉਂ ਨਾ ਕਿਸੇ ਪਾਰਟੀ ਨਾਲ ਜੁਆਇਨ ਕਰਕੇ ਲੋਕਾਂ ਦੀਆਂ ਡਿਫੀਕਲਟੀ ਨੂੰ ਹਾਈਲਾਈਟ ਕੀਤਾ ਜਾਵੇ, ਔਰ ਜੋ ਵਧੀਆ ਪਾਰਟੀ ਸੀ ਉਹਨਾਂ ਦਾ ਮੈਂ ਕੰਪੈਰੀਜ਼ਨ ਕੀਤਾ, ਆਮ ਆਦਮੀ ਪਾਰਟੀ ਦਾ, ਅਕਾਲੀ ਪਾਰਟੀ ਨਾਲ, ਕਾਂਗਰਸ ਪਾਰਟੀ ਨਾਲ, ਔਰ ਜਿਹੜੀ ਪਾਰਟੀ ਅੱਛੀ ਲੱਗੀ ਮੈਨੂੰ ਵੀ ਪਬਲਿਕ ਦੇ ਬੈਨੀਫਿਟ ਵਾਸਤੇ ਉਹ ਪਾਰਟੀ ਜੁਆਇਨ ਕੀਤੀ, ਔਰ ਜੋ ਪਬਲਿਕ ਦੇ ਬੈਨੀਫਿਟ ਕੰਮ ਹੈਗੇ ਆ ਚਾਹੀਦੇ ਹੈ, ਜਾਂ ਗੌਰਮੈਂਟ ਦੀ ਡਿਊਟੀ ਹੈਗੀ ਆ, ਹੈਲਥ ਸਾਨੂੰ ਮੋਸਟ ਇੰਪੋਰਟੈਂਟ ਆ, ਹੈਲਥ ਬੱਚਿਆਂ ਨੂੰ, ਬੱਚਾ ਪੈਦਾ ਹੁੰਦਾ ਉਹਨੂੰ ਸਾਨੂੰ ਪਹਿਲਾਂ ਸਿਹਤ ਜ਼ਰੂਰੀ ਹੈ, ਹੈਲਥ ਜ਼ਰੂਰੀ ਹੈ, ਉਹਦੇ ਨਾਲ ਕਿ ਜਿਹੜੀ ਮੈਡੀਸਨ ਵਗੈਰਾ ਹੋਰ ਹੋ ਗਿਆ, ਉਸ ਤੋਂ ਬਾਅਦ ਪੰਜ ਚਾਰ ਸਾਲ ਦਾ ਹੁੰਦਾ, ਉਹ ਤੋਂ ਬਾਅਦ ਐਜੂਕੇਸ਼ਨ ਜ਼ਰੂਰੀ ਹੈ। ਇਸ ਕਰਕੇ ਅਸੀਂ ਹੈਲਥ, ਐਜੂਕੇਸ਼ਨ, ਬਿਜਲੀ, ਪਾਣੀ ਦਾ ਸਿਸਟਮ ਜੋ ਸਹੀ ਤਰੀਕੇ ਨਾਲ ਪਬਲਿਕ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਕਿ ਬੈਨੀਫਿਟ ਪਬਲਿਕ ਨੂੰ ਹੋਵੇ। ਇੱਕ ਬਹੁਤ ਵੱਡਾ ਆਮ ਆਦਮੀ ਪਾਰਟੀ ਦਾ ਮੁੱਦਾ ਇਹ ਹੈ ਕਿ ਉਹ ਹੈ ਜਿਹੜਾ ਮੁੱਖ ਮੰਤਰੀ ਦਾ ਚਿਹਰਾ, ਖਾਸ ਕਰਕੇ ਪਿਛਲੀਆਂ ਚੋਣਾਂ ਦੇ ਵਿੱਚ ਇਸ ਚੀਜ਼ ਕਰਕੇ ਉਹਨਾਂ ਨੂੰ ਬਹੁਤ ਵੱਡਾ ਘਾਟਾ ਵੀ ਪਿਆ ਸੀਗਾ, ਸੋ ਕੀ ਮੁੱਖ ਮੰਤਰੀ ਦੇ ਚਿਹਰੇ ਬਾਰੇ ਕੋਈ ਗੱਲਬਾਤ ਹੁਣ ਫਾਈਨਲ ਹੋ ਚੁੱਕੀ ਹੈ? ਦੇਖੋ, ਜਿਹੜਾ ਮੁੱਖ ਮੰਤਰੀ ਦਾ ਚਿਹਰਾ ਹੈਗਾ, ਮੇਰਾ ਵਿਊ ਇਹ ਹੈ, ਮੁੱਖ ਮੰਤਰੀ ਏ ਹੋਵੇ, ਬੀ ਹੋਵੇ, ਸੀ ਹੋਵੇ, ਮੁੱਖ ਮੰਤਰੀ ਦਾ ਚਿਹਰਾ ਜਿਹੜਾ ਹੈਗਾ ਉਹ ਇੰਟੈਲੀਜੈਂਟ ਆਦਮੀ ਹੋਵੇ, ਪੜ੍ਹਿਆ ਲਿਖਿਆ ਹੋਵੇ, ਆਨੈਸਟ ਹੋਵੇ, ਜੇ ਤਾਂ ਕੋਈ ਦਾਗ ਨਾ ਹੋਵੇ ਉਹ ਮੁੱਖ ਮੰਤਰੀ ਦਾ ਚਿਹਰਾ ਨਗੀ ਅਸੀਂ ਲੈ ਕੇ ਆਵਾਂਗੇ, ਉਹ ਏ ਹੋਵੇ, ਬੀ ਹੋਵੇ, ਕੋਈ ਮਰਜ਼ੀ ਹੋਵੇ। ਕੀ ਤੁਸੀਂ ਵੀ ਹੋ ਸਕਦੇ ਹੋ ਮੁੱਖ ਮੰਤਰੀ ਦਾ ਚਿਹਰਾ? ਦੇਖੋ, ਇਹ ਪਾਰਟੀ ਨੇ ਡਿਸਾਈਡ ਕਰਨਾ ਵੀ ਕਿਹੜਾ ਠੀਕ ਹੈ, ਸੂਟੇਬਲ ਕੈਂਡੀਡੇਟ ਆ। ਮੈਂ ਤਾਂ ਨਹੀਂ ਕਿਹਾ, ਹਰ ਕੀ ਕਹੇਗਾ ਮੈਂ ਸੂਟੇਬਲ, ਮੈਂ ਨਹੀਂ ਕਹਿੰਦਾ, ਪਾਰਟੀ ਡਿਸਾਈਡ ਕਰਕੇ ਜਿਹਨੂੰ ਉਹ ਡਿਕਲੇਅਰ ਕਰ ਲਈ ਅਸੀਂ ਉਹਨੂੰ ਫੋਲੋ ਕਰਾਂਗੇ। ਪਰ ਇੱਕ ਕੁਐਸਚਨ ਹੈ ਵੀ ਮੁੱਖ ਮੰਤਰੀ ਦਾ ਚਿਹਰਾ ਉਹੀ ਹੋਊਗਾ ਜਿਹੜਾ ਜਿਹਦੇ 'ਤੇ ਕੋਈ ਦਾਗ ਨਹੀਂ ਹੋਊਗਾ, ਪੜ੍ਹਿਆ ਲਿਖਿਆ ਹੋਊਗਾ। ਪੜ੍ਹਿਆ ਲਿਖਿਆ 'ਤੇ ਦਾਗ ਨਹੀਂ ਹੋਊਗਾ, ਇਹ ਤੁਸੀਂ ਵੱਡੀ ਗੱਲ ਕਹਿ ਰਹੇ ਹੋ। ਇਸ ਦੌਰਾਨ ਬਾਕੀ ਪਾਰਟੀਆਂ ਵੱਲੋਂ ਜਿਹੜੇ ਹਨ ਲੀਡਰ ਹਨ ਉਹਨਾਂ ਨੂੰ ਵੀ ਜਿੱਥੇ ਖਿੱਚਣ ਦੀ ਕਵਾਇਤ ਜਿਹੜੀ ਆਮ ਆਦਮੀ ਪਾਰਟੀ ਚੱਲ ਰਹੀ ਹੈ, ਸੋ ਇਸ ਦੌਰਾਨ ਹੋਰ ਕਿਹੜੇ ਕਿਹੜੇ ਲੀਡਰ ਹਨ, ਖਾਸ ਕਰਕੇ ਜੇ ਆਪਾਂ ਬਠਿੰਡਾ ਬੈਲਟ ਦੀ ਗੱਲ ਕਰੀਏ, ਸੋ ਇਸ ਏਰੀਏ ਦੇ ਵਿੱਚ ਕੋਈ ਵੱਡਾ ਲੀਡਰ ਜਿਹੜਾ ਜੁਆਇਨ ਕਰਨ ਜਾ ਰਿਹਾ ਹੋਵੇ ਆਮ ਆਦਮੀ ਪਾਰਟੀ? ਦੇਖੋ, ਕਈ ਚੱਲ ਰਹੀਆਂ ਗੱਲ, ਜਦੋਂ ਜੁਆਇਨਿੰਗ ਹੋ ਗਈ ਤੁਹਾਡੇ ਸਾਹਮਣੇ ਆ ਗਿਆ, ਅਸੀਂ ਤੁਹਾਨੂੰ ਦੱਸਾਂਗੇ ਪਹਿਲਾਂ ਵੀ ਅੱਜ ਇਹ ਜੁਆਇਨ ਕਰ ਰਿਹਾ। ਸੋ ਇਹ ਸਨ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਜਸਟਿਸ ਜੋਧਰਾਜ ਸਿੰਘ ਜੀ, ਜਿਨ੍ਹਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਇੱਕ ਇਮਾਨਦਾਰ ਸਰਕਾਰ ਦਿੱਤੀ ਜਾਵੇਗੀ ਜਿਸ ਦੇ ਵਿੱਚ ਸਕੈਮ ਨਹੀਂ ਹੋਣਗੇ। ਸੋ ਦਾਅਵੇ ਬਹੁਤ ਤਰ੍ਹਾਂ ਦੇ ਇਹਨਾਂ ਵੱਲੋਂ ਕੀਤੇ ਜਾ ਰਹੇ ਹਨ, ਇਸ ਦੇ ਨਾਲ ਹੀ ਇਹਨਾਂ ਵੱਲੋਂ ਮੁੱਖ ਮੰਤਰੀ ਦੇ ਮੁੱਦੇ ਬਾਰੇ ਵੀ ਆਪਣੇ ਵਿਚਾਰ ਜਿਹੜੇ ਆ ਰੱਖੇ ਗਏ। ਸੋ ਇਹ ਸਨ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਜਸਟਿਸ ਜੋਧਰਾਜ ਸਿੰਘ ਜੀ, ਰੇਡੀਓ ਪੰਜਾਬ ਟੂਡੇ ਤੋਂ ਕੈਮਰਾਮੈਨ ਰਾਮ ਸਿੰਘ ਗਿੱਲ ਦੇ ਨਾਲ ਜਸਪ੍ਰੀਤ ਸਿੰਘ।